ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਗੱਲ ਕਰਾਂਗੇ, ਥੋੜੀ ਜਿਹੀ ਮੈਂ ਡਿਸਕਸ ਕਰਨਾ ਚਾਹੁੰਦਾ ਕਿ ਜਿਵੇਂ ਕੋਈ ਆਪਣੇ ਲਾਈਫ ਇੰਸ਼ੋਰੈਂਸ ਬਾਰੇ, ਜਿਵੇਂ ਕੋਈ ਡੈਥ ਹੁੰਦੀ ਹੈ ਜਾਂ ਕੁਝ ਹੁੰਦਾ ਤਾਂ ਉਦੋਂ ਆਪਾਂ, ਤੁਸੀਂ ਪਿੱਛੇ ਵੀ ਸੁਣਿਆ ਹੋਣਾ, ਇੱਕ ਡਰਾਈਵਰ ਦੀ ਡੈਥ ਹੋ ਗਈ ਸੀ, ਟਰੱਕ ਡਰਾਈਵਰ ਸੀਗੇ ਉਹ, ਤੇ ਫਿਰ ਆਪਾਂ ਉਹਨਾਂ ਵਾਸਤੇ ਜਿਵੇਂ ਪੈਸੇ ਇਕੱਠੇ ਕਰਦੇ ਹਾਂ ਹੈ ਨਾ, ਤਾਂ ਉਵੇਂ ਵੀ ਦੋਸਤੋ ਆਪਾਂ ਕਿੰਨੇ ਕੁ ਪੈਸੇ ਇਕੱਠੇ ਕਰ ਲਾਂਗੇ। ਸੋ ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਉਹ ਥੋੜ੍ਹੀ ਜਿਹੀ ਆਪਣੀ ਲਾਈਫ ਇੰਸ਼ੋਰੈਂਸ ਆਪਾਂ ਸਾਰੇ ਥੋੜ੍ਹੀ ਬਾਏ ਕਰ ਲਈਏ ਹੈ ਨਾ, ਉਹ $20-25 ਦੀ ਆਉਂਦੀ ਹੈ, ਤਾਂ ਉਹਦੇ ਨਾਲ ਆਪਾਂ ਤੇ ਆਪਣੀਆਂ ਫੈਮਿਲੀ ਸੇਵ ਹੋ ਸਕਦੀਆਂ, ਅਤੇ ਆਪਾਂ ਨੂੰ ਫਿਰ ਪੈਸੇ ਆਪਣੀ ਕਮਿਊਨਿਟੀ 'ਚੋਂ ਇਕੱਠੇ ਕਰਨ ਦੀ ਲੋੜ ਨਹੀਂ ਪੈਂਦੀ, ਅਤੇ ਉਹ ਪੈਸੇ ਵੀ 10 ਜਾਂ 15,000 ਹੀ ਹੋ ਸਕਦੇ, ਉਹਦੇ ਨਾਲ ਫੈਮਿਲੀ ਦੀ ਹੈਲਪ ਨਹੀਂ ਹੁੰਦੀ। ਸੋ ਮਾਈ ਮੈਸੇਜ ਇਜ਼ ਪਲੀਜ਼ ਇਫ ਯੂ ਆਰ ਡਰਾਈਵਰ ਔਰ ਕੋਈ ਵੀ ਪ੍ਰੋਫੈਸ਼ਨ 'ਚ ਹੈਗੇ ਹੋ ਤਾਂ ਪਲੀਜ਼ ਇੱਕ ਛੋਟੀ ਜਿਹੀ ਲਾਈਫ ਇੰਸ਼ੋਰੈਂਸ ਜ਼ਰੂਰ ਬਾਏ ਕਰੋ। ਤੁਹਾਨੂੰ ਜਿਹੜੀ $20-30 ਕਾਸਟ ਕਰੂਗੀ, ਪਰ ਤੁਸੀਂ ਉਹਦੇ ਨਾਲ ਆਪਦੀ ਫੈਮਿਲੀ ਨੂੰ ਅਤੇ ਆਪਦੇ ਜਿਹੜੇ ਵੀ ਤੁਹਾਡੇ ਚਾਹੁਣ ਵਾਲੇ ਉਹਨਾਂ ਵਾਸਤੇ ਇੱਕ ਸੇਫਟੀ ਨੈੱਟ ਰੈਡੀ ਕਰ ਜਾਓਗੇ। ਥੈਂਕ ਯੂ ਜੀ। ਜ਼ਰੂਰੀ ਨਹੀਂ ਆਪਾਂ ਨੂੰ ਕੁਝ ਹੋਊਗਾ, ਰੱਬ ਨਾ ਕਰੇ ਕੁਝ ਨਹੀਂ ਹੋਵੇ, ਪਰ $20-25 ਨਾਲ ਐਟਲੀਸਟ ਆਪਾਂ ਸੇਫ ਹੋ ਜਾਂਦੇ ਹਾਂ। ਥੈਂਕਸ ਐਂਡ ਹੈਵ ਅ ਗੁੱਡ ਡੇ।